ਭਵਜਲ ਬਿਨ ਸ਼ਬਦ ਹੈ ਕਿਉਂ ਤਰੀਐ। ਹਾਊ ਕੈਨ ਦ ਡ੍ਰੈਡਫੁਲ ਵਰਲਡ ਓਸ਼ਨ ਬੀ ਫੈਰੀਡ ਅਕ੍ਰੋਸ ਵਿਦਾਊਟ ਦ ਲਾਰਡਸ ਨੇਮ। ਕਿਸ ਤਰ੍ਹਾਂ ਇਸ ਭਿਆਨਕ ਸੰਸਾਰ ਸਮੁੰਦਰ ਤੋਂ ਅਸੀਂ ਪਾਰ ਲੰਘ ਸਕਦੇ ਹਾਂ, ਕਿਉਂਕਿ ਨਾਮ ਤੋਂ ਬਗੈਰ ਤਾਂ ਇਹ ਸੰਸਾਰ ਮੇਰ ਤੇਰ ਦੇ ਵਿਤਕਰੇ ਰੂਪੀ ਰੋਗ ਦੇ ਵਿੱਚ ਫਸਿਆ ਹੋਇਆ ਅਤੇ ਮੁੜ ਮੁੜ ਕੇ ਇਹਦੇ ਵਿੱਚ ਗੋਤੇ ਵੀ ਖਾ ਰਿਹਾ। ਦ ਵਰਲਡ ਇਜ਼ ਐਨਟੈਂਗਲਡ ਇਨ ਦ ਡਿਜ਼ੀਜ਼ ਆਫ ਡਿਊਐਲਿਟੀ ਐਂਡ ਇਜ਼ ਡਰਾਊਂਡ ਐਂਡ ਡਾਇਜ਼। ਸਿਰਫ ਸ਼ਬਦ ਨੂੰ ਪੜ੍ਹ ਲੈਣਾ ਹੀ ਸਭ ਕੁਝ ਨਹੀਂ ਹੁੰਦਾ। ਸਤਿਗੁਰੂ ਜੀ ਕਹਿੰਦੇ ਸਤਿਗੁਰ ਨੂੰ ਸਭ ਕੋ ਦੇਖਦਾ, ਜੇਤਾ ਜਗਤ ਸੰਸਾਰ ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੈ ਵਿਚਾਰ। Today we are doing our Nitnem as if we are doing some work which we don't want to do it actually, and also somewhere we think that it is not very important. ਇਸੇ ਲਈ ਅਸੀਂ ਸਿਰਫ ਪੜ੍ਹ ਕੇ ਆਪਣੀ ਇੱਕ ਡਿਊਟੀ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜ਼ਿੰਦਗੀ ਬੀਤ ਗਈ ਹੈ ਜਪਜੀ ਸਾਹਿਬ ਪੜ੍ਹਦੇ ਹਾਂ, ਪਰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਜਪਜੀ ਸਾਹਿਬ ਦੇ ਵਿੱਚ ਹੈ ਕੀ। ਭਗਤ ਕਬੀਰ ਜੀ ਕਹਿੰਦੇ ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। Chant the name of Lord, but chant it steadily so that the essence, the butter, may not be lost. ਮੱਖਣ ਨੂੰ ਆਹਿਸਤਾ ਆਹਿਸਤਾ ਬਿਲੋਵੋ, ਨਹੀਂ ਤਾਂ ਤੇਜ਼ ਰੜਕਣ ਨਾਲ ਮੱਖਣ ਵਿੱਚ ਹੀ ਘੁਲ ਜਾਵੇਗਾ। ਕਈ ਵਾਰੀ ਸਵਾਣੀਆਂ ਉਹਦੇ ਵਿੱਚ ਬਰਫ਼ ਪਾਉਂਦੀਆਂ ਨੇ ਤਾਂ ਕਿ ਮੱਖਣ ਵਿੱਚ ਘੁਲੇ ਨਾ। ਇਸੇ ਕਰਕੇ ਸਹਿਜੇ ਸਹਿਜੇ ਰੜਕਣਾ ਪੈਂਦਾ ਹੈ ਤਾਂ ਕਿ ਤੱਤ ਨਾ ਗਵਾਚ ਜਾਵੇ। ਸਤਿਗੁਰੂ ਜੀ ਨੇ ਕਹਿ ਦਿੱਤਾ ਨਾ, ਤਨ ਕਰ ਮਟਕੀ ਮਨ ਮਾਹੇ ਬਿਲੋਈ। ਸਾਹਿਬ ਜੀ ਕਹਿੰਦੇ ਤਨ ਨੂੰ ਮਟਕੀ ਬਣਾ ਲਓ ਅਤੇ ਆਪਣੇ ਮਨ ਨੂੰ ਇੱਕ ਮਧਾਣੀ ਬਣਾ ਲਓ। ਇਸ ਮਟਕੀ ਮੈਂ ਸ਼ਬਦ ਸੰਜੋਈ ਅਤੇ ਗੁਰੂ ਦੇ ਸ਼ਬਦ ਦਾ ਜਾਗ ਲਾਓ, ਕਿਉਂਕਿ ਜਿਸ ਨੇ ਸ਼ਬਦ ਨੂੰ ਆਪਣੇ ਅੰਦਰ ਨਾ ਵਸਾਇਆ ਨਾ, ਸਤਿਗੁਰੂ ਜਿਨੀ ਨਾ ਸੇਵਿਓ ਸ਼ਬਦ ਨਾ ਕੀਤੋ ਵਿਚਾਰ। ਸਤਿਗੁਰੂ ਕਹਿੰਦੇ ਮੇਰੇ ਨਿਗਾਹ ਦੇ ਵਿੱਚ ਉਹ ਮਨੁੱਖ ਇਨਸਾਨ ਹੀ ਨਹੀਂ ਜੋ ਸ਼ਬਦ ਦੀ ਵਿਚਾਰ ਹੀ ਨਹੀਂ ਕਰਦਾ। ਮਾਨਸ ਜੋਨ ਨਾ ਆਖਿਅਨ ਪਸ਼ੂ ਢੋਰ ਗਾਵਾਰ। ਬਿਨਾਂ ਸ਼ਬਦ ਤੋਂ ਤਾਂ ਸਾਰਾ ਜਗ ਮਾਨੋ ਬੋਰਾ ਹੋਇਆ ਫਿਰਦਾ ਹੈ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦ ਹੈ ਜਗ ਬੋਰਾ ਨ। ਸਤਿਗੁਰੂ ਨੇ ਸ਼ਬਦ ਬਾਰੇ ਦੱਸਦਿਆਂ ਇੱਥੇ ਤੱਕ ਕਹਿ ਦਿੱਤਾ, ਗੁਰ ਕਾ ਸ਼ਬਦ ਆਰਾਧੀ ਹੈ, ਨਾਮ ਰੰਗ ਬੈਰਾਗ, ਜੀਤੇ ਪੰਚ ਬੈਰਾਈਏ, ਨਾਨਕ ਸਫਲ ਮਾਰੂ ਇਹ ਰਾਗ। ਮਾਰੂ ਰਾਗ ਉਹਨੂੰ ਕਹਿੰਦੇ ਨੇ ਜਿਹੜਾ ਜੰਗ ਦੇ ਵਿੱਚ ਦੁਸ਼ਮਣਾਂ 'ਤੇ ਵੀ ਕੰਮ ਆਉਂਦਾ ਹੈ। ਮਾਰੂ ਰਾਗ ਦੀਆਂ ਧੁਨਾਂ ਸਰੀਰ ਦੇ ਵਿੱਚ ਬਲ ਪੈਦਾ ਕਰਦੀਆਂ ਨੇ, ਜੋਸ਼ ਪੈਦਾ ਕਰਦੀਆਂ ਨੇ। ਬਿਲਕੁਲ ਇਸੇ ਤਰ੍ਹਾਂ ਗੁਰੂ ਦਾ ਸ਼ਬਦ ਵੀ ਇੱਕ ਮਾਰੂ ਰਾਗ ਹੈ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਮੁਕਾਬਲਾ ਕਰਨ ਵਿੱਚ ਕੰਮ ਆਉਂਦਾ ਹੈ। ਸਾਹਿਬ ਕਹਿੰਦੇ ਸਿੰਘਾ, ਜਦੋਂ ਤੂੰ ਇਹਨਾਂ ਦੁਸ਼ਮਣਾਂ ਦੇ ਨਾਲ ਮੁਕਾਬਲਾ ਕਰਨਾ ਹੈ ਨਾ, ਤਾਂ ਵੀ ਤੈਨੂੰ ਇਹ ਮਾਰੂ ਰਾਗ ਬਲ ਦੇਗਾ। ਵਾਤ ਵਚਨ ਟਮਕ ਭੇਰੀਆਂ, ਮਲ ਲਾਥੇ ਲੈਂਦੇ ਫੇਰੀਆਂ, ਨੈ ਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜਿਓ। ਵਾਜੇ ਵੱਜ ਰਹੇ ਨੇ, ਢੋਲ ਵੱਜ ਰਹੇ ਨੇ, ਨਗਾਰੇ ਵੱਜ ਰਹੇ ਹਨ, ਕਈ ਪਹਿਲਵਾਨ ਇਕੱਠੇ ਹੋ ਗਏ ਹਨ। ਦੇ ਹੈਵ ਗੈਦਰਡ ਸੋ ਮੈਨੀ ਰਿਸੋਰਸਿਸ ਬਟ ਆਈ ਥਰੋਨ ਆਲ ਦੋਜ਼ ਚੈਲੰਜਸ ਟੂ ਦ ਗਰਾਊਂਡ ਬਿਕੋਜ਼ ਦ ਗੁਰੂ ਹੈਜ਼ ਪੈਟਡ ਮੀ ਔਨ ਦ ਬੈਕ। ਗੁਰੂ ਨੇ ਮੈਨੂੰ ਥਾਪੀ ਦਿੱਤੀ ਹੈ, ਇਸ ਕਰਕੇ ਮੈਂ ਉਹਨਾਂ ਪੰਜੇ ਵਿਰੋਧੀਆਂ ਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕਾਬੂ ਕਰ ਲਿਆ। ਹਉ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਉੱਚ ਦਮਾਲੜਾ। ਸਭ ਹੋਈ ਛਿੰਝ ਇਕੱਠਿਆਂ ਦਊ ਬੈਠਾ ਵੇਖ ਆਪ ਜੀਓ। ਬਾਬਾ ਕਬੀਰ ਸਾਹਿਬ ਜੀ ਵਰਗਿਆਂ ਨੇ ਵੀ ਆਪਣੀ ਮਜਬੂਰੀ ਦੱਸੀ। ਕਿਉਂ ਲੀਜਿਆ ਗੜਪੰਕਾ ਭਾਈ, ਦੋ ਵਰ ਕੋਟ ਅਰਤੇ ਵਰ ਖਾਈ। 5-25 ਮੋਹ ਮਦ ਮਤਸਰ ਆਡੀ ਪਰਬਲ ਮਾਇਆ, ਜਨ ਗਰੀਬ ਕੋ ਜੋਰ ਨ ਪਹੁੰਚੈ ਕਹਾਂ ਕਰੋ ਰਘੁਰਾਇਆ। ਕਾਮ ਕਿਵਾਰੀ ਦੁੱਖ ਸੁਖ ਦਰਵਾਨੀ, ਪਾਪ ਪੁੰਨ ਦਰਵਾਜਾ। ਕ੍ਰੋਧ ਪ੍ਰਧਾਨ ਮਹਾਬੜ ਦੰਦਰ, ਤੈਮਨ ਮਾਵਾਸੀ ਰਾਜਾ। ਸਵਾਦ ਸਨਾ ਤੋਪ ਮਮਤਾ ਕੋ, ਕੁਬੜ ਕਮਾਨ ਚੜਾਈ। ਤਿਸਨਾ ਤੀਰ ਰਹੇ ਘਟ ਪੀਤਰ, ਇਉਂ ਘਟ ਲਿਓ ਨਾ ਜਾਈ। ਐਨੇ ਲੜਾਈ ਦੇ ਸਾਧਨ ਨੇ ਪਰਮਾਤਮਾ ਕੋਲ, ਐਨੇ ਲੜਾਈ ਦੇ ਤਰੀਕੇ ਔਰ ਸਾਜੋ ਸਮਾਨ ਨੇ ਉਸ ਕੋਲ। ਅਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਸ ਲਈ ਮੈਂ ਪਰਮਾਤਮਾ ਦੇ ਨਾਲ ਮੁਕਾਬਲਾ ਹੀ ਨਹੀਂ ਕਰ ਸਕਦਾ ਅਤੇ ਇਸੇ ਕਰਕੇ ਮੈਂ ਪਰਮਾਤਮਾ 'ਤੇ ਫਤਿਹ ਵੀ ਨਹੀਂ ਪਾ ਸਕਦਾ। ਆਈ ਕਾਂਟ ਡਿਫੀਟ ਦ ਗੋਡ। ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੈ ਚੋਟ ਸਜਾਇਆ। ਸਤ ਸੰਤੋਖ ਲੈ ਲਰਨੇ ਲਾਗਾ, ਤੋਰੇ ਦੋਏ ਦਰਵਾਜਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕਰਿਓ ਗੜ ਕੋ ਰਾਜਾ। ਭਗਵਤ ਪੀਰ ਸਕਤ ਸਿਮਰਨ ਕੀ, ਕਾਟੀ ਕਾਲ ਪੈ ਫਾਸੀ। ਦਾਸ ਕਮੀਰ ਚੜਿਓ ਗੜ ਉੱਪਰ, ਰਾਜ ਲਿਓ ਅਬਿਨਾਸੀ। Kabir ji said, the stroke of lance is easy to bear, it takes away the breath, but the one who endures the stroke of the Guru Shabad, I will be his slave. Kabir, ਚੋਟ ਸਹੇਲੀ ਸੇਰ ਕੀ,
ਲਾਗਤ ਲਿਓ ਸਾਸ, ਚੋਟ ਸਹਾਰੈ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਕਬੀਰ ਜੀ ਕਹਿੰਦੇ ਸ਼ਬਦ ਇਹੋ ਜਿਹਾ ਮਾਰੂ ਰਾਗ ਹੈ ਜਿਹਦੀ ਚੋਟ ਸਹਾਰਨੀ ਮੁਸ਼ਕਿਲ ਹੈ, ਪਰ ਜਿਸ ਨੂੰ ਇਹ ਪਿਆਰ ਭਰੀ ਗੁਰੂ ਦੇ ਸ਼ਬਦ ਦੀ ਚੋਟ ਲੱਗ ਜਾਂਦੀ ਹੈ ਨਾ, ਮੈਂ ਉਸ ਦਾ ਮੁਰੀਦ ਬਣ ਜਾਂਦਾ। ਕਬੀਰ ਸਤਿਗੁਰ ਸੂਰਮੇ ਬਹਿਆ ਬਾਨ ਜਿਉ ਏਕ, ਲਾਗਤ ਹੀ ਭੋਇ ਗਿਰ ਪਰਿਆ ਭਰਾ ਕਰੇ ਜੇ ਸ਼ੇਕ। ਗੁਰੂ ਨਾਨਕ ਦੇਵ ਜੀ ਕੋਲ ਵੀ ਇਹ ਮਾਰੂ ਰਾਗ ਸੀ। ਸਾਧ ਸੰਗਤ ਜੀ, ਇੱਕ ਦੇਸ਼ ਨੂੰ ਜਿੱਤਣ ਲਈ ਕਿੰਨਾ ਸਾਜੋ ਸਮਾਨ ਇਕੱਠਾ ਕਰਨਾ ਪੈਂਦਾ, ਪਰ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਪਾਤਾਲਾ ਆਕਾਸ਼ ਲਖ ਜੀਤੀ ਧਰਤੀ ਜਗਤ ਸਬਾਇਆ, ਜੀਤੀ ਨੌਖੰਡ ਮੇਦਨੀ ਸਤਨਾਮ ਦਾ ਚੱਕਰ ਫਿਰਾਇਆ। ਗੁਰੂ ਨਾਨਕ ਦੇਵ ਸਾਹਿਬ ਜੀ ਕੋਲ ਵੀ ਇਹ ਸ਼ਬਦ ਦਾ ਤੀਰ ਸੀ। ਸੱਜਣ ਠੱਗ ਕੋਲ ਇੱਕ ਪਾਸੇ ਤਲਵਾਰ ਸੀ, ਰਾਤ ਦਾ ਹਨੇਰਾ ਸੀ। ਗੁਰੂ ਨਾਨਕ ਦੇਵ ਸਾਹਿਬ ਜੀ ਕੋਲ ਤੁਰਿਆ ਆਉਂਦਾ ਸੀ ਤਾਂ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਕਤਲ ਕਰ ਸਕੇ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਜੇ ਉਹਦੇ ਕੋਲ ਤਲਵਾਰ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਕੋਲ ਤੀਰ ਹੈ। ਉਹ ਤੀਰ ਜਿਹਦੇ ਬਾਰੇ ਕਿਹਾ ਗਿਆ ਗੁਰਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਮਰਦਾਨਿਆਂ ਰਬਾਬ ਵਜਾ, ਸੱਜਣ ਠੱਗ ਹਮਲਾ ਕਰਨ ਆ ਰਿਹਾ। ਤਲਵਾਰ ਦਾ ਵਾਰ ਅਕਸਰ ਨਜ਼ਦੀਕ ਆ ਕੇ ਹੁੰਦਾ ਹੈ, ਪਰ ਜੋ ਮੇਰੇ ਕੋਲ ਸ਼ਬਦ ਰੂਪੀ ਤੀਰ ਹੈ ਉਹ ਦੂਰ ਤੱਕ ਮਾਰ ਮਾਰੇਗਾ। ਉਹਦੇ ਨੇੜੇ ਆਉਣ ਤੋਂ ਪਹਿਲਾਂ ਹੀ ਮੈਂ ਗੁਰੂ ਦੇ ਸ਼ਬਦ ਦੇ ਤੀਰ ਰਾਹੀਂ ਉਹਨੂੰ ਉੱਥੇ ਹੀ ਵਿੰਨ ਦੇਣਾ ਹੈ। ਕਿਉਂਕਿ ਸਾਧ ਸੰਗਤ ਜੀ, ਮਨ ਨੂੰ ਮਾਰਨ ਲਈ ਅਕਸਰ ਸ਼ਬਦ ਦਾ ਸਹਾਰਾ ਲਿਆ ਜਾਂਦਾ ਹੈ। ਮਨ ਮਾਰੇ ਧਾਤ ਮਰ ਜਾਏ, ਬਿਨ ਮੂਵੇ ਕੈਸੇ ਹਰ ਪਾਏ। ਸ਼ਬਦ ਤੋਂ ਬਿਨਾਂ ਮਨ ਮਰ ਨਹੀਂ ਸਕਦਾ ਅਤੇ ਮਨ ਮਾਰਨ ਤੋਂ ਬਿਨਾਂ ਪਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ। Now there is a question that without killing our own mind, how can we find the Lord? ਮਨ ਮਰਦਾ ਨਹੀਂ ਤੇ ਸਵਾਲ ਪੁੱਛਿਆ ਮਨ ਕਿਸ ਤਰ੍ਹਾਂ ਮਰੇਗਾ। ਸਤਿਗੁਰੂ ਜੀ ਕਹਿੰਦੇ ਮਨ ਮਾਰੇ ਦਾਰੂ ਜਾਣੈ ਕੋਏ, ਮਨ ਸ਼ਬਦ ਮਰੈ ਬੂਝੈ ਜਨ ਸੋਏ। Only few know the medicine to kill the mind. Those people understand the God whose mind dies by the word of ਸ਼ਬਦ। ਕੇਵਲ ਉਹੀ ਮਨੁੱਖ ਆਪਣੇ ਮਨ ਨੂੰ ਵਸ ਵਿੱਚ ਕਰ ਸਕਦੇ ਨੇ ਜਿਹੜੇ ਇਸ ਦੀ ਦਵਾਈ ਜਾਣਦੇ ਨੇ, ਅਤੇ ਕੇਵਲ ਉਹੀ ਗੁਰੂ ਦੇ ਸ਼ਬਦ ਦੇ ਵਿੱਚ ਜੁੜ ਕੇ ਆਪਣਾ ਜਨਮ ਸਫਲਾ ਬਣਾ ਰਹੇ ਨੇ।